ਹੈਲੋ ਗਾਇਸ, ਵੈਲਕਮ ਟੂ ਮਾਈ YouTube ਚੈਨਲ ਸੋਨੂ ਇਲੈਕਟ੍ਰਿਕ ਸਟੋਰ। ਅੱਜ ਅਸੀਂ ਮਿਕਸਰ ਗ੍ਰਾਈਂਡਰ ਦੀ ਅਨਬਾਕਸਿੰਗ ਕਰਾਂਗੇ। ਅੱਜ ਅਸੀਂ ਸ਼ੈਫ ਮੇਡ ਦਾ ਮਿਕਸਰ ਗ੍ਰਾਈਂਡਰ ਲੈ ਕੇ ਆਏ ਹਾਂ। ਇਹ ਬਹੁਤ ਬੈਸਟ ਕੁਆਲਿਟੀ ਦਾ ਮਿਕਸਰ ਗ੍ਰਾਈਂਡਰ ਹੈ ਐਂਡ ਸਭ ਤੋਂ ਵਧੀਆ ਇਸ ਵਿੱਚ 3 ਸਪੀਡ ਮੋਡ ਹੈ ਐਂਡ 2 ਜੱਗ ਹੈ ਐਂਡ ਸਭ ਤੋਂ ਵਧੀਆ ਇਸ ਵਿੱਚ 400 ਦਿਨ ਦੀ ਵਾਰੰਟੀ ਹੈ। ਮਿਕਸਰ ਗ੍ਰਾਈਂਡਰ ਦਾ ਰੇਟ ਵੀ ਬਹੁਤ ਘੱਟ ਹੈ। ਜੇ ਕਿਸੇ ਨੇ ਲੈਣਾ ਹੈ ਸੋਨੂ ਇਲੈਕਟ੍ਰੋਨਿਕ ਸਟੋਰ ਵਿਜ਼ਿਟ ਕਰੋ। ਥੈਂਕਸ ਫॉर ਵਾਚਿੰਗ।